आ मैच लगना तगड़ा भाई। सत्ते रणजीत जौल देखता बेस्ट ऑफ लग के हा भाई। हाँ आ जा मिल ला हो जा सामने बॉल ना बजे पर ध्यान रखी। बहुत बढ़िया मैच जरा शुरू हो चुके इधरले पासे उधर सर्ब सिकंदर हुण सरी करके आया मेरे मित्र ठुल्लीवाल बेटा सनी दा जिले बरनाले दे विच जिहने हुण वाल ओड़ी आ 5 नंबर दी जर्सी दे विच इधर खब्बा मेरे मित्रों ते उधर कहंदे सड़ी दोने कहंदे इक्को जे खिलाड़ी ए बाल ओए खब्बे आ शॉटा मार रिया पैण गिया ऐदा गल नहीं मानदी टीम बराबरी दी आ दोने टीम कहंदे जित्तण दे लई जोर ला रही आ मेरे मित्रों रण जितर सूरमा हर दम रहे तैयार जित हमेशा दोस्तों भाई मैच आ लगू गर्म हो गए मैच पूरा जित हमेशा दोस्तों जेड़ा पहला कर दे बार हुण देखा के नंबर का बंदा कौन करता है इधर खब्बा वेलकम वेलकम भाई रणजीत जौल तुहाडा अपना पेज है भाई यार दा पेज अपने सारे भरावां दा गर्मी होया मैच स्टार्ट भाई नतीजा थोड़े सामने ही आ जाना पर मैच गर्म लग्या इधर कौन है सेंटर दे विच कहिंदे जौंटी खेडदा है खिलाड़ दी टीम दे लई पहला भी लंबा समा खेडिया है ते नाल खब्बा जगीरे वर्गे खेडदे आ मेरे मित्रों नट ते बिट्टू ते उधर सेंटर दे विच अंग्रेज नाल ओना ही कट आपां वेखदे आ दूजे पासे जिहड़ी टीम खेडदी आ सेंटर दे विच गबरू अंग्रेज दा भी ओना ही कट ते नाल सदी आ इक पासे गुल्ली खेडदा मेरे मित्रों गुल्ली एदा रावां ते घड़दा दूजिआं नूं है ये भी गल्लां बातां पक्कीआं है नाल सुमित खेडदा है ते नाल दामी खेडदा है चोटी दा मुकाबला हले शुरुआत होई है ते पटाके देखो हुणे पैण लग गिआ है हले ते कहाणी जिहड़ी बड़ी लंबी चलणी है दूजा सैमीफाइनल मुकाबला ते देखांगे जित्तण वाली टीम ने खेडना मेरे मित्रों जोधपुर की टीम के लिए ते बेस्ट खिलाड़ी केड़े बन गए गल्लां बातां समय दीआं मेरे मित्रों के समय जिहा बलवान ते ना भलवान कोई आखिर वड्डियां वड्डियां दी कंड ला देता है आखिर वड्डियां वड्डियां दी कंड ला देता है बहुत तगड़ा मैच मेरे मित्रों खेड दे मैदान विच शुरू हो चुक्या है खिलाड़ की टीम भी लंबे समय तो राज करदी आ रही है ते मरवैड़ी की टीम ने पिछले सीजन के दस्या भी कोई टीम जी हैगी मरवैड़ी की ऐकी दे सीजन के जिन्ने के टूरनामेंट खेडे पलोट हरियाणा की टीम हर गई वीरे जिते है अंग्रेज ने जिन्ने टूरनामेंट खेडे मरवैड़ी के स्कोर चले या वीरे 1-0 मरदाईड़ी दा 1 ते अंग्रेज आल ओए की बन गया भाई ब्लॉक कर गया बिट्टू भाई भाई कर दिया नीचे कर दिया भाई कैमरा जोधपुरिया से हर गई भाई बहुत बढ़िया मैच उधर फॉल है भाई रणजीत फॉल है ਨੈਟ ਆ ਜਾਂਦਾ ਨਹੀਂ ਤੇ ਸਾਰੀ ਟੱਪੇ ਪਈ ਜਾਣ ਬਹੁਤ ਵਧੀਆ ਮੈਚ ਆ ਹਲੇ ਕਹਿੰਦੇ ਇੱਕ ਤੇ ਜੀਰੋ ਦੀ ਕਹਾਣੀ ਖੜੀ ਆ ਤੇ ਬੜੀ ਲੰਬੀ ਕਹਾਣੀ ਚੱਲਦੀ ਆ ਤੇ ਬੜੀ ਲੰਬੀ ਆ ਕਹਾਣੀ ਸਾਡੇ ਪਿਆਰ ਦੀ ਓਏ ਆਵੇ ਸੰਗ ਜਦੋਂ ਸ਼ੀਸ਼ਾ ਮੈਂ ਨਿਹਾਰ ਦੀ ਗੱਲਾਂ ਕਹਿੰਦੇ ਸਰਤਾਜ ਨੇ ਸਿਰੇ ਲਾਈਆਂ ਹੈ ਵਧੀਆ ਮੈਚ ਆ ਜੀਰੋ ਤੇ ਇੱਕ ਦਾ ਮੁਕਾਬਲਾ ਹੈ ਹੁਣ ਦੇਖਾਂਗੇ ਮੈਚ ਬਰਾਬਰੀ ਤੇ ਹੁੰਦਾ ਇੱਕ ਇੱਕ ਦੇ ਨਾਲ ਤੇ ਜਾਂ ਫਿਰ ਨੰਬਰ ਵੱਧ ਕੇ 2 ਹੋਣਗੇ ਇੱਕ ਤੇ ਜੀਰੋ ਦਾ ਮੁਕਾਬਲਾ ਹੈ ਉਧਰ ਅੰਗਰੇਜ਼ ਕਹਿੰਦੇ ਅੱਜ
ਸ਼ਾਟਾਂ ਲਗਾਤਾਰ ਹੀ ਮਾਰੀ ਆਉਂਦਾ ਹੈ ਐਂਡ ਕਹਿੰਦੇ ਮੁੰਡਾ ਬੱਲੇ ਬੱਲੇ ਖੇਡਦੇ ਮੈਦਾਨ ਵਿੱਚ ਕਰਵਾਈ ਜਾ ਰਿਹਾ ਹੈ ਅੰਗਰੇਜ਼ ਬਰਦੈਰੀ ਵਾਲਾ ਮੇਰੇ ਮਿੱਤਰੂ ਧਨੇਸ਼ਾ ਦੀ ਟੀਮ ਦੇ ਲਈ ਖੇਡਿਆ ਹੈ ਤੇ ਐਂਡ ਕਹਿੰਦੇ ਦੁਨੀਆਂ ਨੂੰ ਪਤਾ ਲੱਗਿਆ ਬਈ ਵਾਕਈ ਮੁੰਡਾ ਹੈਗਾ ਕੋਈ ਬਰਦੈਰੀ ਦੀ ਧਰਤੀ ਦੇ ਬੜਾ ਨਰਮ ਜਿਹੇ ਸੁਭਾਅ ਦਾ ਮਾਲਕ ਹੈ ਧਨੇਸ਼ਾ ਵਾਲਾ ਅੰਗਰੇਜ਼ ਮੇਰੇ ਮਿੱਤਰੂ ਬਰਦੈੜੀ ਤੇ ਮੁੰਡੇ ਦਾ ਨਾਮ ਅੰਗਰੇਜ਼ ਜੀ ਬਾਲਾ ਹੱਦੋਂ ਤੇਜ ਮਾਰਦਾ ਹੈ ਬਾਲਾ ਹੱਦੋਂ ਤੇਜ ਮਾਰਦਾ ਅੰਗਰੇਜ਼ ਆ ਮੁੰਡੇ ਦਾ ਨਾਮ ਬਾਲ ਓਏ ਅੰਗਰੇਜ਼ ਸਿਰਾ ਯਾਰ ਸੱਤ ਨੰਬਰ ਦੀ ਜਰਸੀ ਹੈ ਅੰਗਰੇਜ਼ ਨੇ ਕਹਿੰਦੇ ਟੱਪਾ ਪਵਾਇਆ ਹੈ ਤੇ ਬਾਲ ਚੌਂਟੀ ਦੇ ਸਿਰ ਦੇ ਉੱਤੋਂ ਦੀ ਆ ਕੇ ਫੇਰ ਡਿੱਗੀ ਹੈ ਨੰਬਰ ਬਾਈ ਦੋ ਹੋ ਗਏ ਜੀਰੋ ਇੱਕ ਜੀਰੋ ਚੇਂਜ ਬਾਈ ਸਰਵਿਸ ਚੇਂਜ ਹੋਈ ਹੈ ਇੱਕ ਜੀਰੋ ਏ ਅੰਗਰੇਜ਼ ਅੰਗਰੇਜ਼ ਓਹੋ ਸੱਤ ਨੰਬਰ 'ਚ ਅੰਗਰੇਜ਼ ਆ ਵੀਰੇ ਅੰਗਰੇਜ਼ ਅੰਗਰੇਜ਼ ਮਰਦਾ ਹੇੜੀ ਵਾਹ ਓਏ ਬਿੱਟੂ ਸਿਰਾ ਯਾਰ ਜੀਰੋ ਇੱਕ ਸਰਬਤ ਖਰਾਲ ਦੀ ਬਾਈ ਢਾਬਾਂ ਹਰ ਗਈ ਸੀ ਵੀਰੇ ਢਾਬਾਂ ਹਰ ਗਈ ਸੀ ਚੋ ਕਰਾਚੋ ਨੂੰ ਵੀਰੇ ਬਾਣੀ ਚ ਗੱਗਾ ਰਹਿ ਸਰ ਲੱਡੂ ਦੇ ਭਾਅ ਵੀ ਬਣੀ ਪਈ ਆ ਕਿਉਂਕਿ ਲੰਬਾ ਸਮਾਂ ਮੈਚ ਚੱਲਣਾ ਹੈ ਬਈ ਚਾਹ ਚੂਹ ਨੂੰ ਵੀ ਫੜਾਇਆ ਉਹ ਮੇਰੀ ਬੇਨਤੀ ਆ ਸਾਡਾ ਵੀਰ ਜਿਹੜਾ ਰੈਫਰੀ ਖੜਾ ਹੈ ਕਿ ਮੈਚ ਕਰਵਾਇਆ ਹੈ ਇੱਕ ਤੇ ਇੱਕ ਹੁਣ ਦੇਖਾਂਗੇ ਦੂਜਾ ਨੰਬਰ ਖੱਬੇ ਨੇ ਜੋੜਨਾ ਤੇ ਜਾਂ ਫਿਰ ਜੋੜਨਾ ਚੌਂਟੀ ਨੇ ਮੁੰਡਾ ਸਰਦਾਰ ਜਿਹੜਾ ਨੈਟ ਤੇ ਖੇਡਦਾ ਨਾ ਮੈਂ ਪਹਿਲਾਂ ਵੀ ਦੱਸਿਆ ਸੀ ਆਹ ਮੁੰਡਾ ਵਾਹ ਓਏ ਗੁੱਲੀ ਸਿਰਾ ਯਾਰ ਖੇਡਿਆ ਸਿੱਖਾਂ ਦੀ ਧਰਤੀ ਨੇ ਤੇ ਮੁੰਡਾ ਪਹਿਲੇ ਸਿਰਾ ਹੀ ਹੋ ਬਈ ਆ ਮੈਂ ਲੱਗਣਾ ਟੌਪ ਦਾ ਮੇਰੇ ਮਿੱਤਰੋ ਸਿੱਖੇ ਦੀ ਧਰਤੀ ਦੇ ਧੰਨਵਾਦ ਵੀਰੇ ਧੰਨਵਾਦ ਜਿਹੜਾ ਮੁੰਡਾ ਸਰਦਾਰ ਗੱਗਾ ਰਹਿ ਸਰ ਬਾਈ ਧੰਨਵਾਦ ਵਰਦੀਆਂ ਗੋਲੀਆਂ ਚ ਜੀ ਸਿੰਘ ਆਹ ਲੱਗਣਾ ਮੈਚ ਖੜਕ ਕੇ ਬਾਈ ਭੱਜਿਆ ਨਹੀਂ ਹਰਮੰਦਰ ਛੱਡ ਕੇ ਤੇ ਝੁਕਿਆ ਨਹੀਂ ਸੂਰਮਾ ਕੌਮ ਦਾ ਬੈਰੀ ਅੱਗੇ ਵੇਦਾ ਰਿਹਾ ਅੱਖਾਂ ਕੱਢ ਕੇ ਉਹ ਸਿੱਖੀ ਨੂੰ ਮੁਕਾਉਣ ਲਈ ਸੀ ਉੱਠੇ ਜਿਹੜੇ ਉਹਨੇ ਸਿੱਟੇ ਲੱਦ ਲੱਦ ਕੇ ਕਹਿੰਦੀ ਘੌਂਦੇ ਅਫਸਰ ਨੂੰ ਵੀ ਧੱਕ ਕੇ ਛਿੜਨ ਲੱਗਦਾ ਸੀ ਪਾਲਾ ਕਿਉਂਕਿ ਸੱਚਾ ਸੁੱਚਾ ਬੰਦਾ ਸੀ ਉਹ ਜਰਨੈਲ ਸਿੰਘ ਭਿੰਡਰਾਂ ਵਾਲਾ ਸਿੱਖੀ ਦੇ ਰਸਤੇ ਤੋੜਿਆ ਵੀ ਜਿਹਨੇ ਪੰਜਾਬ ਦੀ ਜਵਾਨੀ ਨੂੰ ਉਹ ਸਦੇ ਚੇਤੇ ਰੱਖਾਂਗੇ ਰਡਿਆਲੇ ਵਾਲਿਆ ਬੱਬਰ ਸ਼ੇਰ ਦੀ ਕੁਰਬਾਨੀ ਨੂੰ ਸੱਤਾ ਨਹੀਂ ਸੀ ਆਇਆ ਵੀਰੇ ਜਸਵੰਤ ਬਰਾੜ ਵਾਲੇ ਸੰਤਾਂ ਦੀਆਂ ਵੱਡੀਆਂ ਕੁਰਬਾਨੀਆਂ ਸਿੱਖੀ ਦੇ ਲਈ ਉੱਥੇ ਇਸ ਖਿਡਾਰੀ ਨੇ ਸਿੱਖੀ ਵੀ ਸਾਂਭੀ ਹੈ ਤੇ ਖੇਡ ਦੇ ਮੈਦਾਨ ਵਿੱਚ ਦੇਖੋ ਲੱਗਿਆ ਹੋਇਆ ਜੋੜ ਦੋਨਾਂ ਟੀਮਾਂ ਦਾ ਹੈ ਹੁਣ ਦੂਜਾ ਨੰਬਰ ਕਿਹੜੀ ਟੀਮ ਨੇ ਪਹਿਲਾਂ ਜੋੜਨਾ ਹੈ ਇਹ ਤੇ ਸੱਚੇ ਪਾਤਸ਼ਾਹ ਨੂੰ ਪਤਾ ਹੈ ਉਧਰ ਸ਼ੇਰੇ ਪੰਜਾਬ ਫੈਡਰੇਸ਼ਨ ਵਾਲੀਵਾਲ ਕੱਚੀ ਲਾਈਵ ਪੇਜ ਜੱਸਾ ਖੇਡਦਾ ਬਾਈ ਜੱਸਾ ਖੇਡਦਾ ਜੋਧਪੁਰੀ ਅੱਜ ਜੰਗਲੀ ਵਾਲਾ ਬਰਿੰਦਰ ਇਹਨਾਂ ਮੈਚਾਂ ਨੂੰ ਲਾਈਵ ਕਰ ਰਿਹਾ ਹੈ ਤੇ ਆਹ ਮੈਚ ਦੇ ਵਿੱਚ ਪਤਾ ਲੱਗਣਾ ਹੈ ਵੀ ਕਿੰਨਾਂ ਨੇ ਦੁੱਧ ਪੀਤਾ ਹੋਏ ਕਿੰਨਾਂ ਨੇ ਕਿਹੜਾ ਪੱਕੜਾ ਪਕੜ ਕੇ ਸਿੱਧੇ ਜੋਧਪੁਰੀਆ ਫਾਈਨਲ ਮੈਂ ਬਾਈ ਸੁਮਿਤ ਮੇਰੇ ਖਿਆਲ ਚ ਨੰਬਰ 2-1 ਹੋ ਗਏ ਬਾਈ ਇਹ ਮੈਚ ਦੇ ਵਿੱਚ ਕੱਲਾ ਕੱਲਾ ਨੰਬਰ ਜਿਹੜਾ ਗਿਣਿਆ ਜਾਵੇਗਾ ਕਿਉਂਕਿ ਪਤਾ ਲੱਗਣਾ ਹੈ ਵੀ ਬਾਕੀ ਸੈਮੀ ਫਾਈਨਲ ਮੈਚ ਜਿਹੜਾ ਚੱਲ ਰਿਹਾ 2-1 ਦਾ ਮੁਕਾਬਲਾ ਹੈ ਤਿੰਨ ਇੱਕ ਬਾਈ ਤਿੰਨ ਖਨਾਲ ਇੱਕ ਮਰਦਾ ਹੇੜੀ
ਉਧਰ ਚੈਨ ਸਾਊਂਡ ਐਂਡ ਲਾਈਟ ਸਾਡੇ ਵੀਰ ਧੰਨਵਾਦ ਕਰਦੇ ਹਾਂ ਆਪਾਂ ਬਰਨਾਲਾ ਰੋਡ ਠੀਕਰੀ ਵਾਲਾ ਸਾਡੇ ਬਾਈ ਗਲਾਸ ਤੇ ਮਿੱਠੂ ਬਹੁਤ ਵਧੀਆ ਬਹੁਤ ਪਿਆਰੀ ਸਾਊਂਡ ਹੈ ਆਪ ਸਭ ਨੇ ਇਹਨਾਂ ਨੂੰ ਵੀ ਜ਼ਰੂਰ ਜਿੱਤੇ ਰੱਖਣਾ ਖੁਸ਼ੀ ਦੇ ਮੌਕੇ ਅਨਲ ਜੋਧਪੁਰੀਆ ਫਾਈਨਲ ਮੈਂ ਬਾਈ ਅਜੇ ਬਾਈ ਮੈਚ ਕਿੰਨੇ ਸਟਾਰਟ ਹੋ ਰਿਹਾ ਹੈ ਨਵਨੀਤ ਕਲੱਬ ਕਾਲੀਏਵਾਲ ਦੀ ਟੀਮ ਨਹੀਂ ਆਈ ਵੀਰੇ ਉਹ ਮੀਡੀਅਮ ਖੇਡਦਾ ਕੱਚੀ ਦਾ ਮੈਚ ਆ ਵੀਰੇ ਇੱਕ ਦਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਖੇਡ ਦੇ ਮੈਦਾਨ ਵਿੱਚ ਚਾਰ ਨੰਬਰ ਆਪਾਂ ਦੇਖ ਰਹੇ ਇਧਰਲੇ ਪਾਸੇ ਖਿਡਾਰ ਦੀ ਸਹੀ ਟੀਮ ਦੇ ਆ 4-1 ਸਕੋਰ ਆ ਵੀਰੇ 4-1 ਰੈਡੀ ਦੀ ਟੀਮ ਦਾ ਲੈ ਵੀ ਅਨਿਲ ਦਾ ਸੈਮੀ ਸੀਗਾ ਬਾਈ ਭਲੋਟ ਹਰਿਆਣੇ ਦੀ ਟੀਮ ਨਾਲ ਹਸਨ ਨਹੀਂ ਆਈ ਬਾਈ की गल होगी मैच को रोकता ड्राइवरी जी ने गुस्सा दिखा दी उन्हें लीटर दस करेगी कितना टाइम हो गया भाई ਕੀ ਗੱਲ ਹੋ ਗਈ ਬਾਈ ਪੁੱਛਦੇ ਆ ਬਾਈ ਮੈਨੂੰ ਤਾਂ ਆਪਣੀ ਸ਼ਾਇਦ ਰੈਫਰੀ ਨਹੀਂ ਹੋ ਗਿਆ ਬਾਈ ਲੱਡੂ ਕੀ ਗੱਲ ਹੋ ਗਈ ਕੀ ਗੱਲ ਹੈ ਅੱਛਾ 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 ਉਹ ਬੈਂਡਡ ਲਾਉਂਦਾ ਬਾਈ ਕੋਈ ਪਲੇਅਰ ਖਨਾਲ ਦਾ ਬੈਂਡਡ ਲਾ ਰਿਹਾ ਵੀਰੇ ਪੁਆਇੰਟ 4-1 ਆ ਵੀਰੇ 4 ਖਨਾਲ 1 ਮਰਦਾ ਹੇੜੀ ਚਾਰ ਇੱਕ ਵੀਰੇ 4-1 ਬੈਂਡਡ ਲਾਉਂਦਾ ਵੀਰੇ ਖਨਾਲ ਦਾ ਕੋਈ ਪਲੇਅਰ ਬੈਂਡਡ ਲਾ ਰਿਹਾ ਤਾਂ ਕਰਕੇ ਰੁਕਿਆ ਮੈਚ ਵੀਰੇ ਮਲੋਟ ਹਰ ਗਈ ਸੀ ਵੀਰੇ ਮਲੋਟ ਹਰ ਗਈ ਸੀ ਮੁਕਾਬਲਾ ਬਹੁਤ ਜਲਦੀ ਦੇ ਨਾਲ ਆਪਾਂ ਬੈਟ ਜਿਹੜਾ ਸ਼ੁਰੂ ਕਰਵਾਵਾਂਗੇ ਮੈਦਾਨ ਵੀ ਛੱਬਿਆ ਤੁਲਸੀਆ ਯਾਰ ਕਰਵਾਓ ਬੈਟ ਸ਼ੁਰੂ ਜਲਦੀ ਦੇ ਨਾਲ ਐਂਡ ਚੋਟੀ ਦਾ ਮੁਕਾਬਲਾ 4-1 ਦਾ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ ਹੈ ਦੂਜਾ ਸੈਮੀ ਫਾਈਨਲ ਵੀਰੇ ਜਸ ਸਨਮਾਨ ਦੂਜਾ ਸੈਮੀ 4-1 ਖਨਾਲ ਦੀ ਟੀਮ ਦੇ 4 ਨੰਬਰ ਹੈ ਤੇ ਦੂਜੇ ਪਾਸੇ ਨੰਬਰ ਲਓ ਜੀ ਲੱਗਿਆ ਪਲੇ ਹੁਣ ਬਾਈ ਮੈਚ ਤੇ ਸਵਾ ਰੱਖਿਆ ਹੈ 4-1 ਹੁਣ ਨੰਬਰ 5ਵਾਂ ਕਿਹਨੇ ਜੋੜਨਾ ਹੈ ਇਹ ਤੇ ਸੱਚੇ ਪਾਤਸ਼ਾਹ ਨੂੰ ਪਤਾ ਹੈ ਐਂਡ ਕਹਿੰਦੇ ਗੱਲਾਂ ਬਾਤਾਂ ਚੱਲਦੀਆਂ ਲੈ ਵੀ ਅੰਗਰੇਜ਼ ਉਹ ਇੱਕ ਗੱਲ ਨਹੀਂ ਬਣੀ ਟੱਪਾ ਕੋਣਾ ਪੈਣਾ ਖੇਡ ਦੇ ਮੈਦਾਨ ਵਿੱਚ ਇੱਦਾਂ ਕਹਿੰਦੇ ਗੇਮ ਨਹੀਂ ਜਿੱਤੀ ਜਾਣੀ ਕਿ ਇੱਦਾਂ ਤਾਂ ਨਹੀਂ ਜਾਣੀਆਂ ਵੀ ਗੇਮਾਂ ਜਿੱਤੀਆਂ ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਆ ਤੇ ਐਵੇਂ ਲੋਕੀ ਰਹਿੰਦੇ ਦਿਨ ਚੰਗੇ ਠੀਕਦੇ ਉਹ ਦਿਨ ਚੰਗੇ ਆਉਂਦੇ ਨਹੀਂ ਉਹ ਲਿਆਉਣੇ ਪੈਂਦੇ ਆ ਵਾ ਓਏ ਬਿੱਟੂ
ਬਿੱਟੂ ਨੇ ਕਹਿੰਦੇ ਨੰਬਰ ਦਾ ਵਾਧਾ ਕਰ ਦਿੱਤਾ ਆਪਣੀ ਟੀਮ ਦੇ ਲਈ ਕਿ ਬੱਗੀ ਤਿੱਤਰੀ ਕਮਾਦੋ ਨਿਕਲੀ ਤੇ ਉੱਡਦੀ ਨੂੰ ਬਾਜ ਪੈ ਗਿਆ ਹੈ। ਇੱਧਰ ਬਿੱਟੂ ਨੇ ਕਹਿੰਦੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਉੱਤੇ ਕਰ ਦਿੱਤਾ ਹੈ। 5-1 ਦਾ ਮੁਕਾਬਲਾ ਹੈ। ਸਾਡੀ ਬਾਰ ਕੋਈ ਬਾਲ ਪਰ ਕਹਿੰਦੇ ਖਾਲਸਾ ਵੀ ਭਾਜੀ ਬਰਾਬਰ ਕਰਨ ਨੂੰ ਫਿਰਦਾ ਸੀਗਾ ਪਰ ਇੱਧਰ ਚੌਂਟੀ ਖੇਡਦਾ ਮੇਰੇ ਮਿੱਤਰੋ ਅੱਜ ਖਰਾਲ ਦੀ ਟੀਮ ਦੇ ਲਈ ਬੜੀ ਚੜ੍ਹਾਈ ਹੈ ਵਾਲੀਬਾਲ ਜਗਤ ਦੇ ਵਿੱਚ। ਬਈਆ ਦੀ ਧਰਤੀ ਦਾ ਲਾਡੀ ਸਾਡਾ ਵੀਰ ਦੁਬਈ ਦੀ ਧਰਤੀ ਤੇ ਗਿਆ ਚਲਾ ਹੈ ਇਹਦਾ ਮੈਚਾਂ ਦਾ ਲਾਈਵ ਆਨੰਦ ਮਾਣਦਾ ਹੈ। ਧੰਨਵਾਦ ਕਰਦੇ ਹਾਂ। ਉੱਧਰ ਸਾਡੇ ਵੀਰ ਖੁੱਲੇ ਸੱਦੇ ਦੇ ਰਹੇ ਹਾਂ 16 ਤਰੀਕ ਜਿਹੜੀ ਹੋਵੇਗੀ ਖੇਮੂਆਂ ਦੇ ਟੂਰਨਾਮੈਂਟ ਦੀ ਇੱਕ ਖਿਡਾਰੀ ਬਾਹਰ ਦਾ ਖੇਡ ਸਕਦਾ ਹੈ ਤੇ 17 ਤਰੀਕ ਨੂੰ ਰੌਣਕਾਂ ਸਟਾਜ ਦੇ ਵਿੱਚ ਲੱਗਣਗੀਆਂ। 20-21 ਤਰੀਕ ਨੂੰ ਸਹਾਰਨ ਵੱਜ ਰਹੇ ਉੱਥੇ 23-24 ਜਿਹੜੀ ਭਾਗਪੁਰ ਦੇ ਖੇਡ ਟੂਰਨਾਮੈਂਟ ਦੀ ਹੋਵੇਗੀ 23 ਨੂੰ ਕੱਚੀ ਦੇ ਮੈਚ ਹੋਣੇ ਹੈ ਤੇ 24 ਤਰੀਕ ਨੂੰ ਵੀਡੀਓ ਦਾ ਜਿਹੜਾ ਮੈਚ ਕਰਵਾਇਆ ਜਾਣਾ ਭਾਗਪੁਰ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਉੱਥੇ ਦੀ ਗੱਲਾਂ ਬਾਤਾਂ ਇਹਨਾਂ ਟਿਕਾਣੀ ਲੱਗਣੀਆਂ ਹੈ। ਦਿਲ ਦੀਆਂ 11 ਜਾਂ ਤੁਸੀਂ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਾਂਗੇ। ਉੱਥੇ ਕੱਲ੍ਹ ਨੂੰ ਢੱਡਿਆਂ ਦੇ ਵਿੱਚ ਵੀ ਰੌਣਕਾਂ ਲੱਗਣਗੀਆਂ। 28 ਤਰੀਕ ਨੂੰ ਲੋਕੋ ਤੇ 29 ਨੂੰ ਮੰਗਾਲੇ ਸਰਸੇ ਦੀਆਂ ਗੱਲਾਂ ਬਾਤਾਂ ਚੱਲਣਗੀਆਂ ਮੇਰੇ ਮਿੱਤਰੋ। 3 ਤਰੀਕ ਸੰਗਵਾਲ ਦੇ ਖੇਡ ਟੂਰਨਾਮੈਂਟ ਦੀ ਹੈ। 5 ਨੂੰ ਪਹਿਲੂ ਵਾਲੇ ਉੱਥੇ 7 ਤਰੀਕ ਜਿਹੜੀ ਹੋਵੇਗੀ ਮੇਰੇ ਮਿੱਤਰੋ ਧੂੜਕੋਟ ਦੇ ਟੂਰਨਾਮੈਂਟ ਦੀ। 8 ਨੂੰ ਵਜ਼ੀਰਪੁਰ 9 ਨੂੰ ਟੇਲੋ ਰੌਣਕਾਂ ਲੱਗਣਗੀਆਂ ਤੇ ਫਿਰ 10 ਤਰੀਕ ਨੂੰ ਦਾਦਰੀ ਦੇ ਵਿੱਚ ਰੌਣਕਾਂ ਤੇ 11 ਤਰੀਕ ਮੇਰੇ ਮਿੱਤਰੋ ਹੋਵੇਗੀ ਫਿਰ ਹੰਬੜਾਂ ਦੇ ਖੇਡ ਟੂਰਨਾਮੈਂਟ ਦੀ। ਇਹ ਜਿਹੜੇ ਆਉਣ ਵਾਲੇ ਟੂਰਨਾਮੈਂਟ ਹੈ ਪੰਜਾਬ ਦੇ ਹੋਰ ਵੀ ਕਾਫੀ ਟੂਰਨਾਮੈਂਟ ਜਿਹੜੇ ਇਸ ਸਾਲ ਜਿਹੜੇ ਫਰਵਰੀ ਦੇ ਵਿੱਚ ਬੜੇ ਟੂਰਨਾਮੈਂਟ ਹੈ ਪਰਮਾਤਮਾ ਮਿਹਰ ਰੱਖੇ। ਐਂਡ ਚੋਟੀ ਦਾ ਮੈਚ ਹੈ ਦੂਜਾ ਸੈਮੀਫਾਈਨਲ ਤੇ ਸਰਵਿਸ ਕਹਿੰਦੇ ਚੇਂਜ ਹੋ ਚੁੱਕੀ ਹੈ ਤੇ ਨੰਬਰ ਕਿਹਨੇ ਜੋੜਿਆ ਹੈ ਇਹਦਾ ਨਾਮ ਕਹਿੰਦੇ ਪਿਆਰ ਨਾਲ ਸਾਰੇ ਗੁੱਲੀ ਲੈਂਦੇ ਆ ਜਿਹਨੇ ਹੁਣ ਨੰਬਰ ਦਾ ਵਾਧਾ ਕਰ ਦਿੱਤਾ ਆਪਣੀ ਟੀਮ ਦੇ ਲਈ। ਬਾਈ 2-5 2-5 ਵੀਰੇ 2 ਮਰਦਾ ਹਿੜੀ 5 ਖਨਾਲ ਲਓ 2-5 ਦਾ ਮੁਕਾਬਲਾ ਹੈ। 2 ਨੰਬਰ ਹੋ ਚੁੱਕਿਆ ਮਰਦੜੀ ਦੀ ਟੀਮ ਦੇ ਜਿਹੜੀ ਟੀਮ ਦੇ ਲਈ ਸਨੀ ਖੇਡਦਾ ਹੈ ਤੇ 5 ਨੰਬਰ ਹੋ ਚੁੱਕਿਆ ਇਧਰਲੇ ਪਾਸੇ ਜਿਹੜੀ ਟੀਮ ਦੇ ਲਈ ਚੋਟੀ ਖੇਡ ਰਿਹਾ ਮੇਰੇ ਮਿੱਤਰੋ। ਚੋਟੀ ਦਾ ਮੁਕਾਬਲਾ ਨੰਬਰ 3-5 ਹੋ ਗਏ ਤੇ ਹੋਰ ਵੀ ਸਵਾਦ ਆਉਣਾ ਹੈ। 2-5 ਮੇਰੇ ਮਿੱਤਰੋ ਹੁਣ ਦੇਖੋ ਕੌਣ ਹੋਏ ਕੌਣ ਨੰਬਰ ਦਾ ਵਾਧਾ ਕਰੇਗਾ। ਗੱਲਾਂ ਬਾਤਾਂ ਮੇਰੇ ਮਿੱਤਰੋ ਸਮੇਂ ਦੀਆਂ ਹੋਣਗੀਆਂ ਹੈ ਕਿ ਤੋੜ ਦਿੰਦੇ ਨੇ ਪਹਾੜ ਹੁੰਦਾ ਜਿੰਨਾ ਕੁ ਜਨੂਨ ਹੋਏ ਰਹਿ ਕੇ ਮੰਜ਼ਿਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ ਤੁਸੀਂ ਹੌਸਲੇ ਬਣਾ ਕੇ ਬਸ ਪੰਬ ਰੱਖਿਓ ਤੇ ਆਪਾਂ ਜਿੱਤਾਂਗੇ। ਵੇ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ। ਲਓ ਜੰਗ ਕਹਿੰਦੇ ਜਾਰੀ ਹੈ ਪਰ ਜਿੱਤਣਾ ਕਿਹੜੀ ਟੀਮ ਨੇ ਵਾ ਓਏ ਗੁੱਲੀ 3-5 ਬਾਈ ਨੇ ਕਹਿੰਦੇ 2 ਨੰਬਰ 3-5 ਆਪਣੀ ਟੀਮ ਦੇ ਲਈ ਤੇ ਆਪਣੀ ਟੀਮ ਦੇ ਲਈ 3 ਨੰਬਰ ਜੋੜ ਦਿੱਤਾ ਹੈ। 3-5 ਫਰਕ 2 ਨੰਬਰਾਂ ਦਾ ਬਾਕੀ ਹੈ ਕਿ ਹੁਣ ਮਨਸੂਬੇ ਨੇਕ ਤੇ ਬੰਦਾ ਕੀ ਨਹੀਂ ਕਰ ਸਕਦਾ। ਓਏ ਕਾਕੋ ਵਾਲੀਆ ਬੂਦ ਬੂਦ ਨਾਲ ਸਾਗਰ ਭਰ ਸਕਦਾ ਹੈ ਤੇ ਉਸ ਡਾਢੇ ਦੇ ਲੜ ਲੱਗ ਗਈ ਬੇੜੀ ਤਰਦੀ ਹੁੰਦੀ ਹੈ ਉਹ ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਫੇਸਬੁੱਕ ਤੇ ਪੇਜ ਆ ਵੀਰੇ ਸੇਰੇ ਪੰਜਾਬ ਫੈਡਰੇਸ਼ਨ ਵਾਲੀਬਾਲ ਕੱਚੀ ਲਾਈਵ ਕੈਮਰਾ ਕਰ ਦਈਏ ਸਾਹਿਬ ਵੀਰੇ ਬਹੁਤ ਵਧੀਆ ਮੈਚ ਆਪਾਂ ਵੇਖ ਰਹੇ ਹਾਂ ਖੇਡ ਦੇ ਮੈਦਾਨ ਵਿੱਚ ਜਿਹੜਾ ਖੇਡਿਆ ਜਾ ਰਿਹਾ ਹੈ ਉੱਧਰ ਜਿੰਨੀ ਵੀ ਸੰਗਤ ਇਹਨਾਂ ਮੈਚਾਂ ਦਾ ਲਾਈਵ ਆਨੰਦ ਮਾਣ ਦੀ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ ਹੈ। ਚੋਟੀ ਦਾ ਮੈਚ ਹੈ ਬੜੀ ਮਿਹਨਤ ਤੇ ਮੁਸ਼ਕਤ ਕਰਕੇ ਖਿਡਾਰੀ ਵੀ ਜਿਹੜੇ ਆਏ ਹੈ ਬੜੀ ਤਿਆਰੀ ਕਰਦੇ ਆ ਤੇ ਫਿਰ ਕਿਤੇ ਜਾ ਕੇ ਸੈਮੀਫਾਈਨਲ ਫਾਈਨਲ ਦੀ ਦੌੜ ਜਿਹੜੀ ਕਰਨੀ ਪੈਂਦੀ ਹੈ।
ਤੇ ਖੇਡ ਵੇਲੇ ਨਾ ਜਿੱਤ ਹੁੰਦੇ ਬਈ ਬਿਨਾਂ ਤਿਆਰੀ ਤੋਂ ਓਏ ਯਾਰ ਬਣਾ ਲਓ ਹੀਰੇ ਨਹੀਂ ਬੰਦਾ ਇਕੱਲਾ ਹੀ ਚੰਗਾ ਬੇਕਦਰਾਂ ਦੀ ਯਾਰੀ ਤੋਂ ਦੁਨੀਆ ਦਾ ਹਰ ਇਨਸਾਨ ਡਰਦਾ ਏ ਗਲ ਵਿੱਚ ਪਈ ਮੁਸੀਬਤ ਭਾਰੀ ਤੋਂ ਨਵੇਂ ਜਮਾਨੇ ਨੇ ਕਰੀ ਤਰੱਕੀ ਜਿਵੇਂ ਤਾਂਗੇ ਫੇਲ ਹੋਏ ਬਿਨਾਂ ਸਵਾਰੀ ਤੋਂ ਤੇ ਗੱਲਾਂ ਵਿੱਚ ਹਰ ਕੋਈ ਫੇਰ ਮਿੱਤਰੋ ਪਰ ਖੇਡ ਵੇਲੇ ਜਿੱਤ ਨਾ ਹੁੰਦੇ ਬਿਨਾਂ ਤਿਆਰੀ ਤੋਂ ਖੇਡ ਵੇਲੇ ਕਦੇ ਜਿੱਤ ਨਹੀਂ ਹੁੰਦੇ ਬਿਨਾਂ ਤਿਆਰੀ ਤੋਂ ਨਾ ਇੱਧਰ ਆਹ ਖਿਡਾਰੀਆਂ ਨੇ ਤਿਆਰੀ ਕੀਤੀ ਹੈ ਫੇਰ ਕਿਤੇ ਜਾ ਕੇ ਸੈਮੀਫਾਈਨਲ ਵਿੱਚ ਆਏ ਹੈ ਅੱਜ ਕਹਿੰਦੇ ਕਾਫੀ ਟੀਮਾਂ ਸਾਡੇ ਕੋਲੇ ਪਹੁੰਚੀਆਂ ਹੈ ਤੇ ਫਿਰ ਆ ਕੇ ਜਿਹੜੀ ਆਪਾਂ ਕਹਿ ਸਕਦੇ ਹਾਂ ਕਰੀਬ ਆਪਣੇ ਕੋਲੇ ਵੱਖਰੀ ਕਹਿ ਲਈਏ ਗੱਲਾਂ ਬਾਤਾਂ ਸੇਮ ਹੀ ਹੈ ਅੱਜ 48 ਟੀਮਾਂ ਨੇ ਹਿੱਸਾ ਲਿਆ ਹੈ ਤੇ ਉਹਨਾਂ ਦੇ ਵਿੱਚੋਂ ਆਹ ਟੀਮਾਂ ਜਿਹੜੀਆਂ ਉੱਭਰ ਕੇ ਸਾਹਮਣੇ ਆਈਆਂ ਜਿਨ੍ਹਾਂ ਨੇ ਨਾਮ ਦੇ ਹੱਕਦਾਰ ਬਣਨਾ ਹੈ ਹੁਣ ਦੇਖਾਂਗੇ ਬਾਲ ਓਏ ਜੌਂਟੀ ਸਿਰਾ ਯਾਰ ਬਹੁਤ ਤਗੜੀ ਬਾਲ ਮਾਰ ਗਿਆ ਬਾਈ ਜੌਂਟੀ ਯਾਰ ਐਨਕਾਂ ਦੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ ਇਹਦਾ ਕਹਿੰਦੇ ਬਈਏ ਵਾਲਾ ਪਿੰਡ ਹੈ ਮੇਰੇ ਮਿੱਤਰੋ ਜੀ ਨੇ ਹੁਣ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ ਹੈ ਸਕੋਰ ਵੀਰੇ ਫਲਾਣ ਕੋਲੇ ਪਿੰਡ ਇਹਦਾ ਪੈਂਦਾ ਬਈਏ ਵਾਲਾ 7-3 ਆ ਵੀਰੇ 7-3 ਜਿੱਥੋਂ ਦਾ ਸਟਾਰ ਜੌਂਟੀ 7-3 ਕੇਮ ਕੱਚੀ ਹੋਵੇ ਤੇ ਹੋਵੇ ਪੱਕੀ ਭਾਵੇਂ ਓਏ 7-3 ਖਨਾਲ 3 ਮਰਦਾ ਖੜੀ ਜਦੋਂ ਕਿੱਟ ਵਿੱਚ ਖੇਡੇ ਅਥਲੀਟ ਲੱਗਦਾ ਹੈ ਬੰਨੇ ਪੋਚ ਵੀ ਤਾਂ ਲੱਗੇ ਸਰਦਾਰ ਜੌਂਟੀ ਤੇ ਐਡ ਕਦੇ ਚੜ੍ਹਾਈ ਹੈ ਮੇਰੇ ਮਿੱਤਰੋ ਵਾਲੀਬਾਲ ਜੰਗ ਦੇ ਵਿੱਚ ਪਿਛਲੇ ਦਿਨ ਵਿਆਹ ਬੰਧਨ ਦੇ ਵਿੱਚ ਵੀ ਫਸ ਗਿਆ ਪਰ ਵੇਖੋ ਕੀ ਬਣ ਗਿਆ ਹੈ ਕਿ ਵਾੜੀ ਤਕਦੀਰੇ ਬੀਜੀਆਂ ਭਿੰਡੀਆਂ ਤੇ ਉੱਗ ਪਏ ਖੀਰੇ ਬੀਜੀਆਂ ਭਿੰਡੀਆਂ ਤੇ ਉੱਗ ਪਏ ਖੀਰੇ ਸਰਵਿਸ ਕਹਿੰਦੇ ਸਹੀ ਨੇ ਕੀਤੀ ਹੈ ਲੈ ਵੀ ਸਣੀ ਓਏ ਟੱਪਾ ਨੀ ਪਵਾਇਆ ਹੈ ਦੁੱਲੀ ਨੇ 3 ਟੱਪੇ ਪਵਾਤੇ ਹੈ ਤੇ ਵੇਲਦਾ ਦਰਸ਼ਕ ਵੀਰਾਂ ਨੂੰ ਵੀ ਕਦੋਂ ਸਣੀ ਨੇ ਪਾਉਣਾ ਹੈ ਟੱਪਾ ਤੂੰ ਵੀ ਪਵਾ ਸਕਦਾ ਹੈ ਪਰ ਦੇਖੋ ਸੈਮੀ ਵੀਰੇ ਦੂਜਾ ਸੈਮੀ ਨੀਟੂ ਪੰਗੂ ਕਰ ਦਿੱਤੀ ਹੈ ਮੁੰਡੇ ਨੇ ਨੀਟਾ ਪੰਗਾ ਦੂਜਾ ਸੈਮੀ ਵੀਰੇ ਸਾਡਾ ਚੇਂਜ ਦੇ ਪੁਆਇੰਟਾਂ ਵਾਲਾ ਦੱਸੀ ਕਿੰਨੇ ਕਿੰਨੇ ਪੁਆਇੰਟ ਹੈ ਨਹੀਂ ਹੋਈਆਂ ਸਾਡਾ ਚੇਂਜ 8-3 ਮੇਰੇ ਮਿੱਤਰੋ ਐਂਡ ਸਿਰੇ ਦਾ ਮੈਚ ਤੇ ਹੁਣ ਕਹਿੰਦੇ ਸਾਈਡ ਤੇ ਸੁਮਿਤ ਆ ਗਿਆ ਮੇਰੇ ਮਿੱਤਰੋ ਦੇਖਾਂਗੇ ਨੰਬਰ ਕਿਹਨੇ ਜੋੜਨਾ ਹੈ ਨੌਵਾਂ ਨੰਬਰ ਕੌਣ ਜੋੜੇਗਾ ਲੈ ਵੀ ਪੁਲਸੀਆ ਮਾਰ ਕੋਈ ਬਾਲ ਉਹ ਤੇਰਾ ਵੀ ਨਾਮ ਚੱਲਦਾ ਹੈ ਕਾਫੀ ਟੂਰਨਾਮੈਂਟਾਂ ਦਾ ਬੈਸਟ ਵੀ ਰਿਹਾ ਹੈ ਟੂਰਨਾਮੈਂਟ ਵੀ ਜਿੱਤਿਆ ਹੈ ਪਰ ਕੁਝ ਨਾ ਕੁਝ ਵੱਖਰਾ ਕਰਕੇ ਦਿਖਾਵੇ ਤੈਨੂੰ ਤਾਂ ਮੰਨੀਏ ਗੋਡੋਏ ਸਣੀ ਆਊਟ ਆ ਵੀਰੇ ਬਾਲ ਪੁਲਸੀਏ ਦੇ ਕਹਿੰਦੇ 9-3 ਬਾਈ 9 ਖਨਾਲ 3 ਮਰਦਾ ਹੇੜੀ ਸਾਰੇ ਪਟੇ ਪੈਣ ਤੋਂ ਡਰਦੇ ਬੰਦਾ ਬੰਦੇ ਨੂੰ ਖਾ ਜਾਵੇ ਜੇ ਸਰਕਾਰ ਜ਼ੁਲਮ ਤੋਂ ਡਰ ਜੇ ਠੋਕੀ ਫੜਦੀ ਮਾਰੀ ਦੀ ਤੇ ਨੰਬਰਦਾਰ ਸਰਪੰਚ ਪੁਲਿਸ ਨਾਲ ਨਹੀਂ ਵਿਗਾੜੀ ਦੀ ਬਈ ਪਾਣੀ ਪਹੁੰਚਦਾ ਕਰ ਦੋ ਗਰਾਊਂਡ ਦੇ ਵਿੱਚ ਪਾਣੀ ਪਹੁੰਚਦਾ ਕਰ ਦੋ ਗਰਾਊਂਡ ਦੇ ਵਿੱਚ ਬਹੁਤ ਬਹੁਤ ਧੰਨਵਾਦ ਹੋਵੇਗਾ ਖਿਡਾਰੀ ਵੀਰਾਂ ਦਾ ਜ਼ੋਰ ਲੱਗ ਰਿਹਾ ਹੈ 9-3 ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪਜਾ ਦੋ ਬਾਈ ਬਹੁਤ ਬਹੁਤ ਧੰਨਵਾਦ 9-3 ਦਾ ਮੁਕਾਬਲਾ ਪਾਣੀ ਭੇਜੋ ਜੀ ਜਲਦੀ ਦੇ ਨਾਲ ਕਿ ਜਾਂ ਤਾਂ ਤੂੰ ਪਿਆ ਦੇ ਜੂਠਾ ਪਾਣੀ ਮੇਰੇ ਯਾਰ ਦਾ ਉਹ ਜਿਹਨੂੰ ਪੀ ਕੇ ਹੋ ਜਾ ਠੰਡਾ ਸੀਤ ਦੀ ਉਹ ਸਖੀਏ ਸਹੇਲੀਏ ਦੀ ਗੁਰਾਂ ਦੀ ਤੇਲੀਏ ਜਾਂ ਘੋਲ ਕੇ ਪਿਆਰੇ ਕੋਈ ਤਬੀਤ ਨੀ ਪਾਣੀ ਦੀ ਵੰਗ ਹੋਈ ਹੈ ਬਾਈ ਪਾਣੀ ਜ਼ਰੂਰ ਪਹੁੰਚਦਾ ਕਰ ਦੋ ਗਰਾਊਂਡ ਦੇ ਵਿੱਚ ਪਰ ਪਾਣੀ ਦੇਖੋ ਐਂਡ ਕਹਿੰਦੇ ਆਸਾ ਤੇ ਕੌਣ ਫਿਰਦਾ ਗੱਲਾਂ ਬਾਤਾਂ ਸਗੇ ਦੀਆਂ ਹੋਣਗੀਆਂ ਹੈ ਪਾਣੀ ਖਿਡਾਰੀਆਂ ਨੇ ਮੰਗ ਕੀਤੀ ਹੈ ਲੈ ਵੀ ਜੌਂਟੀ ਜੋੜ ਕੇ ਨੰਬਰ ਆਪਣੀ ਟੀਮ ਦੇ ਲਈ ਤੇ ਸਨੀ ਕਹਿੰਦੇ ਕਹਿੰਦਾ ਹਟ ਜੋ ਪਾਸੇ ਮੈਂ ਕਰਦਾ ਦੋ ਹੱਥ ਇਹਨਾਂ ਦੇ ਨਾਲ ਮੁੰਡਾ ਜ਼ਿਲ੍ਹੇ ਬਰਨਾਲੇ ਦਾ ਹੈ ਕਿ ਤਗੜਾ ਖੇਡਦਾ ਸਨੀ ਮੁੰਡਾ ਜ਼ਿਲ੍ਹੇ ਬਰਨਾਲੇ ਤੋਂ ਤੇ ਨੰਬਰ ਲੈਣਾ ਸੌਖਾ ਨੀ ਖੱਬੇ ਖਨਾਲ ਵਾਲੇ ਤੋਂ ਦੂਰੀਆਂ ਗੱਲਾਂ ਕਰਦੀ ਹੈ ਖੱਬੇ ਤੋਂ ਨੰਬਰ ਲੈਣਾ ਹੈ ਦੁਨੀਆਂ ਗੱਲਾਂ ਕਰਦੀ ਹੈ ਚੜ੍ਹਾਈ ਆ ਮੁੰਡਿਆਂ ਦੀ ਕਹਿੰਦੇ ਵਾਲੀਬਾਲ ਜਗਤ ਦੇ ਵਿੱਚ ਵੀ ਚੱਲਦੇ ਸਮੇਂ ਦੇ ਉਸਕਾਰ ਨੇ ਬੈਸਟ ਸ਼ੂਟਰ ਨੈੱਟ ਤੇ ਡਿਫੈਂਸਰ ਨੂੰ ਸਾਈਕਲ ਨੇ ਵੀਰੇ ਉਹ ਵੀ ਦੱਸਾਂ ਕਿਹੜਾ ਪਲੇਅਰ ਜਿੱਤੂ ਚਾਹੇ ਕੋਈ ਸੈਮੀ ਚੋਂ ਚਾਹੇ ਫਾਈਨਲ ਚੋਂ ਕੋਈ ਵਧੀਆ ਪ੍ਰਦਰਸ਼ਨ ਕਰ ਗਿਆ ਜਿਹੜਾ ਉਹਨੂੰ ਦੇਣੇ ਆ ਬਾਈ 3 ਸਾਈਕਲ ਹੈ ਬੈਸਟ ਨੈੱਟ ਡਿਫੈਂਸਰ ਤੇ ਸ਼ੂਟਰ ਨੂੰ ਨਾਲ ਮੇਰੀ ਬੇਨਤੀ ਹੈ ਬਾਈ
ਫਾਈਨਲ ਦੀਆਂ ਟੀਮਾਂ ਨੂੰ ਆਪਾਂ ਥੋੜੀ ਜਿਹੀ ਰੈਸਟ ਦੇਵਾਂਗੇ। ਅਨਿਲ ਜੋਧਪੁਰ ਦੀ ਟੀਮ ਕਿਰਪਾ ਕਰਕੇ ਗਰਾਊਂਡ ਦੇ ਨੇੜੇ ਰਵੇ ਤੇ ਪਟਾਕੇ ਉਹ ਮੈਚ ਦੇ ਵਿੱਚ ਵੀ ਪੂਰੀ ਪੈਣੇ ਖਾਲਸਾ ਜੀ, ਉਹ ਮੈਚ ਦੇ ਵਿੱਚ ਵੀ ਪੂਰੇ ਜਿਹੜੇ ਪਟਾਕੇ ਪੈਣੇ। ਉੱਥੇ ਵੇਖਿਆ ਸਰਪੰਚ ਕੈਨੇਡਾ ਜੀ, ਪਹਿਲਾ ਪ੍ਰਾਈਜ਼ ਹੈ ਸਰਦਾਰ ਅਮਰਜੀਤ ਭੁੱਲਰ ਜੀ ਉਹਨਾਂ ਵੱਲੋਂ ਸਾਈਕਲ ਬੈਸਟ ਦੇ ਲਈ, ਜੱਗੂ ਧਾਲੀਵਾਲ ਉਹਨਾਂ ਵੱਲੋਂ ਵੀ ਬੈਸਟ ਦੇ ਲਈ ਸਾਈਕਲ ਹੈ, ਸਿੱਧਾ ਸਾਡਾ ਵੀਰ ਜਰਮਨ ਉਹਨਾਂ ਵੱਲੋਂ ਵੀ ਬੈਸਟ ਦੇ ਲਈ ਸਾਈਕਲ ਹੈ, ਸਾਡਾ ਵੀਰ ਗਗਨ ਭੁੱਲਰ ਪਹਿਲਾਂ ਤੇ ਦੂਜਾ ਪ੍ਰਾਈਜ਼ ਤਾਂ ਸੀ ਬਤਾਉਣਾ ਵੱਲੋਂ, ਉੱਥੇ ਵਿੱਕੀ ਭੁੱਲਰ ਤੇ ਲਾਡੀ ਸਾਡਾ ਵੀਰ ਤਾਂਗੜੀ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬਾਈ, ਪਾਣੀ ਪਹੁੰਚਦਾ ਕਰ ਦਿਓ ਜਲਦੀ ਨਾਲ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਸਾਡੇ ਭਰਾਵਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ ਪ੍ਰਬੰਧਕੀ ਕਮੇਟੀ ਦਾ। ਪੁਆਇੰਟਾਂ ਵਾਲੇ ਇੱਕ ਵਾਰੀ ਪੁਆਇੰਟ ਦੱਸ ਦੀ ਕਿੰਨੇ ਕਿੰਨੇ ਹੋ ਗਏ ਆ, ਦਸ ਤੇ ਬਾਈ ਚਾਰ ਜਾਂ ਤਿੰਨ, ਦਸ ਤੇ ਤਿੰਨ, ਦਸ ਤੇ ਤਿੰਨ ਦਾ ਮੁਕਾਬਲਾ ਮੇਰੇ ਮਿੱਤਰੋ, ਦਸ ਨੰਬਰ ਆਪਾਂ ਦੇਖ ਰਹੇ ਹਾਂ ਖਨਾਲ ਦੀ ਟੀਮ ਦੇ ਆਏ ਤੇ ਤਿੰਨ ਨੰਬਰ ਇਧਰਲੇ ਪਾਸੇ ਮਰੈੜੀ ਦੀ ਟੀਮ ਦੇ ਆ। ਅਨਿਲ ਫਾਈਨਲ ਮੈਂ ਆਇਆ ਬਾਈ, ਫਾਈਨਲ ਬੜੀ ਦੂਰੀ ਦਾ ਕਰਕੇ ਆਇਆ ਹੈ, ਕੁਝ ਨਾ ਕੁਝ ਕਰਨਾ ਪੈਣਾ, ਨਹੀਂ ਤੇ ਅੱਜ ਗੱਲ ਸੱਚੀ ਹੁੰਦੀ ਜਾਪਦੀ ਕਿ ਅਸੀਂ ਸੋਚਿਆ ਸੀ ਸਾਡੇ ਘਰੇ ਆਉਣਗੇ, ਉਹ ਸਾਡੀ ਟੋਲੀ ਚ ਜ਼ਰੂਰ ਫੇਰਾ ਪਾਉਣਗੇ, ਅਸੀਂ ਕੱਚਾ ਦੁੱਧ ਰੱਖਿਆ ਸੀ ਕਾੜ ਕੇ ਤੇ ਸੱਜਣ ਗਵਾਂਢੋਂ ਉੜ ਗਏ, ਅਸੀਂ ਚਾਦਰਾਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਸੱਜਣ ਗਵਾਂਢੋਂ ਉੜ ਗਏ। ਲਓ ਤਿੰਨ ਤੇ ਦਸ ਦਾ ਮੁਕਾਬਲਾ ਹੈ, ਅਵਤਾਰ ਫਾਈਨਲ ਚ ਵਗ ਗਈ ਅਨਿਲ ਜੋਧਪੁਰ ਦੀ ਟੀਮ, ਦੂਜਾ ਸੈਮੀ ਚੱਲੀ ਜਾਂਦਾ ਬਾਈ, ਖਨਾਲ ਖੱਬਾ ਤੇ ਮਰਦਾ ਏੜੀ ਦਾ ਬਾਈ, ਉੜਦੀ ਜਾਂਦੀ ਬਾਲ ਨੂੰ ਹੱਥ ਲਾਉਣਾ ਪੈਣਾ ਹੈ, ਨਹੀਂ ਤੇ ਫਿਰ ਹੁਣ ਕਹਿੰਦੇ ਕਹਾਣੀ ਉਲਟੀ ਜੀ ਹੋ ਗਈ ਲੱਗਦੀ ਆ, ਉੱਧਰ ਜੋਟੀ ਕਹਿੰਦੇ ਪੂਰਾ ਜ਼ੋਰ ਮਾਰ ਰਿਹਾ ਮੇਰੇ ਮਿੱਤਰੋ, ਫਿੱਟ ਹੋਇਆ ਫਿਰਦਾ ਖੇਡ ਦੇ ਮੈਦਾਨ ਚ, ਨਾਲ ਜਗੀਰਾ ਖੇਡਦਾ ਹੈ ਤੇ ਖੱਬਾ ਕਹਿੰਦੇ ਬੜਾ ਹੀ ਕੱਬਾ ਦੁਨੀਆ ਕਹਿੰਦੀ ਹੈ, ਖੱਬੇ ਦਾ ਸੁਭਾਅ ਕਹਿੰਦੇ ਬੜਾ ਕੱਬਾ ਹੈ, ਪਰ ਸਨੀ ਵੀ ਕਿਸੇ ਦੇ ਨਾਲੋਂ ਘੱਟ ਨਹੀਂ, ਸਨੀ ਵੀ ਕਿਸੇ ਦੇ ਨਾਲੋਂ ਘੱਟ ਨਹੀਂ ਮੇਰੇ ਮਿੱਤਰੋ, ਬੜੀ ਚੜ੍ਹਾਈ ਹੈ ਵਾਲੀਬਾਲ ਜੰਗ ਦੇ ਵਿੱਚ ਠੁੱਲੀ ਵਾਲੀ ਆ, ਸਨੀ ਬੜਾ ਸੁਨੱਖਾ ਚੋਪਰ ਹੈ ਖੇਡ ਦੇ ਮੈਦਾਨ ਵਿੱਚ, ਦੇਖੋ ਬੱਲੇ ਬੱਲੇ ਹੋਈ ਪਈ ਹੈ ਵਾ ਹੋਏ ਅੰਗਰੇਜ਼, ਤੇ ਇੱਧਰ ਗੁੱਲੀ ਫੇਰਾ ਗਿਆ ਸੈਂਟਰ ਦੇ ਵਿੱਚ, ਗੁੱਲੀ ਫੇਰਾ ਗਿਆ ਹੈ ਇੱਧਰ ਸਾਈਡ ਤੇ ਫੇਰਾ ਗਿਆ, ਤੇਰੇ ਮਿੱਤਰੋ ਨਾਲ ਦਾਦੀ ਤੇ ਸੁਮਿਤ ਦੀਆਂ ਗੱਲਾਂ ਬਾਤਾਂ ਚੱਲਦੀਆਂ ਖੇਡ ਦੇ ਮੈਦਾਨ ਚ, ਹੁਣ ਦੇਖਾਂਗੇ ਨੰਬਰ ਕੌਣ ਜੋੜਦਾ ਹੈ, ਕੌਣ ਜੋੜਦਾ ਨੰਬਰ, ਲਓ ਚੌਂਤੀ ਕਰਦਾ ਟਰਾਈਆਂ, ਪਰ ਸਨੀ ਤੋਂ ਨੰਬਰ ਲੈਣਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ, ਨੰਬਰ ਲਏ ਹੋਣਗੇ ਚੌਂਤੀ ਸਿਆ ਸਨੀ ਕਹਿੰਦਾ ਹੈ, ਨੰਬਰ ਵੀ ਲਏ ਹੋਣਗੇ, ਬੈਸਟ ਵੀ ਬਣਿਆ ਤੇ ਟੂਰਨਾਮੈਂਟ ਵੀ ਬਥੇਰੇ ਜਿੱਤੇ ਆ, ਪਰ ਜੇ ਹੁਣ ਨੰਬਰ ਸਨੀ ਤੋਂ ਲੈ ਕੇ ਦਿਖਾਵੇ ਨਾ ਤੈਨੂੰ ਤਾਂ ਮੰਨੀਏ, ਨੰਬਰ ਜੇ ਸਨੀ ਤੋਂ ਲਵੇ ਤੇ ਫੇਰ ਹੀ ਗੱਲ ਬਣਦੀ ਹੈ, ਬੜਾ ਤਗੜਾ ਮੈਚ ਦੋਨਾਂ ਟੀਮਾਂ ਦੇ ਦਰਮਿਆਨ, ਪਰ ਅੱਜ ਸਨੀ ਹਰਖਿਆ ਲੱਗਦਾ ਹੈ, ਸਨੀ ਹਰਖਿਆ ਲੱਗਦਾ, ਲਓ ਬਾਲ ਜਿਹੜੀ ਆਊਟ ਹੈ ਬਾਈ, ਬਾਲ ਆਊਟ ਹੈ ਤੇ ਇੱਕ ਨੰਬਰ ਦਾ ਹੋਰ ਵਾਧਾ ਆਪਾਂ ਵੇਖ ਰਹੇ ਹਾਂ ਮਰਦੈਡੀ ਦੀ ਟੀਮ ਦੇ ਉੱਤੇ, ਉਧਰ ਟਾਈਮ ਆਊਟ ਦੀ ਮੰਗ ਹੋਈ ਹੈ, ਟਾਈਮ ਆਊਟ ਦੀ ਮੰਗ ਜਿਹੜੀ ਹੋਈ ਹੈ ਕਿ ਸਾਰਾ ਜਿੱਤਦੀ ਪਿਉਂਤ ਬੰਦੀ ਜੰਗ ਨੂੰ, ਉਹ ਇਕੱਲੇ ਜਿੱਤਦੇ ਨਹੀਂ ਹੁੰਦੇ ਕਦੇ ਹਥਿਆਰ ਬਈ, ਇਹ ਜਾਨਦਾਰ ਬੰਦਿਆਂ ਦਾ ਰਹਿੰਦੀਆਂ, ਉਹ ਤਾਂਹੀਓ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਬਈ, ਬਹੁਤ ਵਧੀਆ ਮੈਚ ਹੈ, ਫਰਕ ਕਹਿੰਦੇ ਅੱਧੋ ਅੱਧਾ ਹੋ ਗਿਆ ਮੇਰੇ ਖਿਆਲ ਦੇ ਵਿੱਚ, ਦੱਸੀ ਵੀਰੇ ਕਿੰਨੇ ਕਿੰਨੇ ਪੁਆਇੰਟ ਹੈ, ਚਾਰ ਦਸ, ਚਾਰ ਤੇ ਦਸ ਦਾ ਮੁਕਾਬਲਾ ਵਾ ਹੋਏ ਸਦੀ, ਪਰ ਗੱਲ ਨਹੀਂ ਬਣੀ ਟੱਪਾ ਪੋਣਾ ਪੈਣਾ ਹੈ, ਪੋਲੇ ਪੈਰੀ ਨਹੀਂ ਮੰਨਣਾ ਖਨਾਲੀਆਂ ਨੇ, ਇਹ ਤੇ ਕਹਿੰਦੇ ਗੱਲਾਂ ਬਾਤਾਂ ਕਰਾਉਣੀਆਂ ਪੈਣਗੀਆਂ ਕਿ ਯਾਰ ਉਹ ਹੁੰਦੀ ਨਹੀਂ ਉਹ ਚੜ੍ਹਤ ਉਹ ਨਸ਼ੇੜੀ ਬਣ ਕੇ, ਇਹ ਤਾਂ ਜਿਗਰੇ ਪਹਾੜ ਜੇ ਬਣਾਉਣੇ ਪੈਂਦੇ ਆ, ਕੱਲੀ ਕਿਸਮਤ ਭਲਾ ਕਿਵੇਂ ਰਾਹ ਰੋਕ ਲੂ, ਇਹ ਤਾਂ ਸਰੀਰ ਉੱਤੇ ਕਸ਼ਟ ਹਟਾਉਣੇ ਪੈਂਦੇ ਆ, ਉਹ ਬਿਨਾਂ ਬੁਲਾਏ ਨਾ ਸੋਹਣੇ ਸੱਜਣ ਘਰ ਆਉਂਦੇ, ਇਹ ਤਾਂ ਕਰ ਕਰ ਬਿਣਤਾ ਲਿਆਉਣੇ ਪੈਂਦੇ ਆ, ਤੇ ਸੀਰੇ ਖੋਖਰ ਉਹ ਜੱਗ ਉੱਤੇ ਨਾਲ ਸੌਖੇ ਨਹੀਂ ਉਹ ਬਣਦੇ, ਇਹ ਤਾਂ ਮਿਹਨਤਾਂ ਨਾਲ ਚਰਚੇ ਕਰਾਉਣੇ ਪੈਂਦੇ ਆ,
ਮਿਹਨਤ ਨਾਲ ਚਰਚੇ ਕਰਾਉਣੇ ਪੈਂਦੇ ਆ। ਵਾਕਈ ਮਿਹਨਤ ਕਹਿੰਦੇ ਸਿਰ ਚੜ ਕੇ ਬੋਲਦੀ ਹੈ। ਕਿਸੇ ਵੀ ਫੀਲਡ ਦੇ ਵਿੱਚ ਜਦੋਂ ਕੋਈ ਬੰਦਾ ਮਿਹਨਤ ਕਰਦਾ ਹੈ ਤੇ ਫਿਰ ਉੱਪਰ ਕੇ ਸਾਹਮਣੇ ਜ਼ਰੂਰ ਆਉਂਦਾ ਇਹਦੇ ਵਿੱਚੋਂ। ਲਓ ਆਹ ਖਿਡਾਰੀਆਂ ਨੇ ਕਹਿੰਦੇ ਵਾਲੀਬਾਲ ਖੇਡੀ ਹੈ, ਇਹਨਾਂ ਨੇ ਕਹਿੰਦੇ ਮਿਹਨਤ ਮੁਸ਼ਕਰ ਕੀਤੀਆਂ ਲਈ ਵੀ ਜ਼ਖੀਰਿਆ ਨੰਬਰ ਦਾ ਵਾਧਾ ਨਹੀਂ ਹੋਇਆ, ਕੁਝ ਨਾ ਕੁਝ ਵੱਖਰਾ ਕਰਨਾ ਪੈਣਾ। ਪਰ ਜ਼ਖੀਰੇ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਹੈ। ਸਕੋਰ 5-11 ਵੀਰੇ ਮੇਰਾ ਖਿਆਲ, ਜਾਂ 4-11 ਜਾਂ 5-11। ਵਾਹ ਓਏ ਜਗੀਰਿਆ, ਸਿੰਗਲ ਹੈਂਡ ਮਾਰ ਗਿਆ ਜਗੀਰਾ ਬਾਈ ਸਿਰਾ ਯਾਰ। ਜਗੀਰੇ ਨੇ ਕੀਤਾ, ਹੁਣ ਸਭ ਸੋਚਦੇ ਹੋਣਗੇ ਵੀ ਜਗੀਰਾ ਇੱਦਾਂ ਕਿਵੇਂ ਕਰ ਸਕਦਾ। ਜਗੀਰਾ ਪਹਿਲਾਂ ਨਿੱਤ ਖੇਡਦਾ ਰਿਹਾ ਬਾਬਾ ਜੀ, ਤੇ ਫਿਰ ਹੀ ਆ ਸਿੰਗਲ ਹੈਂਡ ਦੀ ਪ੍ਰੈਕਟਿਸ ਹੁੰਦੀ ਹੈ। ਜਗੀਰੇ ਨੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਉਧਰ ਚਾਹ ਵਾਲੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੁਬਾਹ ਤੋਂ ਲੈ ਕੇ ਚਾਹ ਦੀ ਡਿਊਟੀ ਨਿਭਾਈ ਹੈ ਸਾਡੇ ਭਰਾਵਾਂ ਨੇ, ਕਿ ਚਾਹ ਦੇ ਨਾਲ ਹੁੰਦੀ ਹੈ ਸ਼ੁਰੂਆਤ ਸਾਡੀ। ਉਹ ਕਿੱਥੋਂ ਸਮਝਾਂਗੇ ਸੱਜਰੇ ਸਵੇਰਿਆਂ ਨੂੰ, ਤੇ ਉਹ ਤੋਂ ਬਾਅਦ ਬੁੱਲਾਂ ਚ ਪਾ ਲੈਂਦੇ ਜਰਦਾ, ਉਹ ਕਿੱਥੋਂ ਕਿੱਥੋਂ ਸਮਝਾਂਗੇ। ਨੇੜੇ ਕਰ ਲਿਆ ਕੈਂਸਰ ਦੇ ਘੇਰਿਆਂ ਨੂੰ, ਦੁਪਹਿਰ ਹੋਈ ਤੇ ਪਤੀਲਾ ਫੇਰ ਧਰ ਲਿਆ। ਸਹਾਰੇ ਨਸ਼ੇ ਦੇ ਚਲਾਉਂਦੇ ਹਾਂ ਘੇਰਿਆਂ ਨੂੰ, ਤੇ ਸਿਗਰਟ ਲਾ ਕੇ ਜੀ ਉਂਗਲਾਂ ਦੇ ਵਿੱਚ ਕੱਸ ਲਈ, ਉਹ ਧੂੰਆਂ ਚਾੜ ਦਿੱਤਾ ਉੱਪਰ ਬਨੇਰਿਆਂ ਨੂੰ। ਸ਼ਾਮਾਂ ਪਈਆਂ ਤਾਂ ਖੁੱਲਣ ਤੱਕ ਬੋਤਲਾਂ ਦੇ, ਧੁੰਦਲੇ ਹਾਂ ਆਪ ਹੋਏ ਦੋਸ਼ ਹਨੇਰਿਆਂ ਨੂੰ। ਚਿੱਟੇ ਸਮੈਕਾਂ ਸ਼ੀਸ਼ੀਆਂ ਦਾ ਨਾ ਸਮਾਂ ਕੋਈ, ਜਮਾਂ ਖੁੱਲ ਦਿੱਤੀ ਆ ਵਿਦੇਸ਼ੀ ਲੁਟੇਰਿਆਂ ਨੂੰ, ਤੇ ਨਸ਼ੇ ਚੂਸ ਗਏ ਨੇ ਖੂਨ ਦਿਆਲਪੁਰੀਆ, ਉਹ ਪੀਲੇ ਪਾ ਛੱਡੇ ਆ ਲਾਲ ਸਾਡੇ ਚਿਹਰਿਆਂ ਨੂੰ, ਪੀਲੇ ਪਾ ਛੱਡੇ ਆ ਲਾਲ ਸਾਡੇ ਚਿਹਰਿਆਂ ਨੂੰ। ਪਰਾਂ ਨਸ਼ਿਆਂ ਤੋਂ ਰਹਿਤ ਜਵਾਨੀ ਮੇਰੇ ਮਿੱਤਰੋ ਖੇਡਦੀ ਹੈ ਬਈ। ਦੱਸੀ ਪੁਆਇੰਟ ਕਿੰਨੇ ਕਿੰਨੇ ਜਿਹੜੇ ਹੋ ਚੁੱਕੇ ਆ, ਕਿ ਪਤਾ ਸਾਰਿਆਂ ਨੂੰ ਨਸ਼ਾ ਗਾਲ ਦਿੰਦਾ ਹੈ ਸਰੀਰ, ਐਵੇਂ ਫੂਕਰ ਬੁਣੇ ਚ ਲੱਗ ਜਾਂਦੀ ਹੈ ਮਡੀਰ, ਉਹ ਪੈਂਦਾ ਨਸ਼ਿਆਂ ਚ ਉੜਿਓ ਜਿਹਨੂੰ ਅਗਲਾ ਦੀ ਘਾਟ। 855 ਵਾਲਾ ਨਸ਼ਾ ਪੈਂਦਾ ਝੂਟੇ ਸਟੇਜ ਤੇ ਬੈਠਾ ਬਾਈ ਦਲਸਾਹ ਦਾ ਤਲਵੰਡੀ ਵਾਲਾ, ਖਾਦੇ ਬਿਨਾ ਕੁਝ ਜੇ ਹੈਗਾ ਕਿਸੇ ਕੋਲ ਨੰਬਰ ਸੁਣ ਲਓ ਬਾਈ 855 ਸਟੇਜ ਤੇ ਬੈਠਾ ਬਾਈ, ਜੇ ਥੱਲੇ ਹੁੰਦਾ ਸਨਮਾਨ ਦੇ ਯਾਰ। ਬੰਦਾ ਮਰਿਆ ਪਿਆ ਵੀ ਸਵਿਆਂ ਚ ਮੰਗਦਾ ਹੈ, ਬੰਦਾ ਮਰਿਆ ਪਿਆ ਕਾਸ਼ਵੀਰ ਸਿੰਘ ਸਹਾਰ ਨੂੰ ਬਾਈ ਚ ਮੰਗਦਾ ਹੈ ਗੱਲਾਂ ਬਾਤਾਂ ਸਟੇਜ ਤੇ ਆ ਬਾਈ ਯਾਰ ਕਮੈਂਟਰੇਟਰ। ਨਸ਼ਾ ਤੋਂ ਰਹਿਤ ਜਵਾਨੀ ਦੇਖੋ, ਖੇਡ ਦੇ ਮੈਦਾਨ ਵਿੱਚ ਬੱਲੇ ਬੱਲੇ ਗੱਭਰੂ ਕਰਵਾਈ ਜਾ ਰਿਹਾ ਹੈ ਪੰਜਾਬ ਦੀ ਜਵਾਨੀ। ਖੇਡ ਦੇ ਮੈਦਾਨ ਵਿੱਚ ਦੇਖੋ ਜੱਦੋ ਜਹਿਦ ਕਰ ਰਹੀ ਹੈ ਇੱਕ ਇੱਕ ਨੰਬਰ ਦੇ ਲਈ, ਤੇ ਸਾਈਕਲ ਤੇ ਦੇਖਾਂਗੇ ਜੇ ਕਿਹੜੇ ਖਿਡਾਰੀਆਂ ਨੇ ਸਵਾਰ ਹੋਣਾ ਹੈ। ਪੈਸਟਾਂ ਦੇ ਲਈ ਸਾਈਕਲ ਅੱਜ ਵੱਖਰੀ ਦੀ ਪਿਰਤ, ਪੈਸਟ ਡਿਫੈਂਸਰ ਦੇ ਲਈ ਵੀ ਸਾਈਕਲ ਜਿਹੜਾ ਦਿੱਤਾ ਜਾਣਾ ਹੈ। ਦਿਲ ਦੀਆਂ ਕਹਿਰਾਂ ਜਦੋਂ ਹੀ ਧੰਨਵਾਦ ਕਰਦੇ ਹਾਂ ਸਮੁੱਚੀ ਪ੍ਰਬੰਧਕੀ ਕਮੇਟੀ ਦਾ ਹੈ ਬਈ। ਪੁਆਇੰਟਾਂ ਵਾਲਾ ਦੱਸੀ ਪੁਆਇੰਟ ਕਿੰਨੇ ਕਿੰਨੇ, ਖਾਲਸਾ ਦੱਸੀ ਸਰਦਾਰਾਂ ਨੰਬਰ ਕਿੰਨੇ ਕਿੰਨੇ ਹੈ, 11 ਤੇ 4, 11 ਤੇ 4 ਦਾ ਮੁਕਾਬਲਾ ਹੈ, 7 ਕੁ ਨੰਬਰਾਂ ਦਾ ਫਰਕ ਮੇਰੇ ਮਿੱਤਰੋ ਜਿਹੜਾ ਪੈ ਚੁੱਕਿਆ ਖੇਡ ਦੇ ਮੈਦਾਨ ਚ 11 ਤੇ 4। ਬਾਲ ਓਏ ਖੱਬਿਆ ਸਿਰਾ ਯਾਰ, ਨੰਬਰ ਪਿਆ
ਉਧਰ ਕਮੇਟੀ ਦਾ ਆਪਾਂ ਦਿਲ ਦੀਆਂ ਗਹਿਰਾਈਆਂ ਦੇ ਧੰਨਵਾਦ ਕਰਦੇ ਹਾਂ। ਅੱਜ ਕਿਸੇ ਵੀ ਕਮੇਟੀ ਮੈਂਬਰ ਨੇ ਕੋਈ ਏਦਾਂ ਦੀ ਆ ਕੇ ਗੱਲਬਾਤ ਨਹੀਂ ਕਹਿੰਦੇ, ਕਹਿੰਦੇ ਬਈ ਸਮੁੱਚੀ ਕਮੇਟੀ ਦੇ ਹੀ ਧੰਨਵਾਦ ਹੈ, ਕਿਸੇ ਖਾਸ ਬੰਦੇ ਦਾ ਆਪਾਂ ਧੰਨਵਾਦ ਨਹੀਂ ਕਰਾਂਗੇ। ਧੰਨਵਾਦ ਸਿਰਫ ਦਾਨੀ ਸੱਜਣਾ ਦਾ ਹੈ ਜਿਨ੍ਹਾਂ ਨੇ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚ ਵੱਡਾ ਯੋਗਦਾਨ ਦਿੱਤਾ ਹੈ। ਪ੍ਰਬੰਧਕੀ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਇਹ ਉਹਨਾਂ ਦਾ ਫਲ ਹੈ। ਦੇਖੋ ਸੈਮੀਫਾਈਨਲ ਮੈਚ ਚੱਲ ਰਿਹਾ, ਬਹੁਤ ਵਧੀਆ ਟੀਮਾਂ ਵੀ ਆਈਆਂ, ਪ੍ਰਬੰਧ ਵਧੀਆ ਕੀਤੇ ਹੈ, ਲੰਗਰ ਦੀ ਵੀ ਕੋਈ ਘਾਟ ਨਹੀਂ ਛੱਡੀ ਸਾਡੇ ਭਰਾਵਾਂ ਨੇ, ਵਧਾਈ ਦੇ ਪਾਤਰ ਹੈ। ਮੇਲਾ ਜਿਹੜਾ ਸਫਲ ਹੈ ਤੇ ਮੈਚ ਵੀ ਚੰਗੇ ਲੱਗਿਆ ਹੈ। ਦਿਲ ਦੀਆਂ ਗਹਿਰਾਂ ਜਦੋਂ ਧੰਨਵਾਦ ਆਪਾਂ ਸਮੁੱਚੀ ਪ੍ਰਬੰਧਕੀ ਕਮੇਟੀ ਦਾ ਕਰਦੇ ਹਾਂ ਜਿਨ੍ਹਾਂ ਨੇ ਅੱਜ ਸਿਰਫ ਤੇ ਸਿਰਫ ਧੰਨਵਾਦ ਜਿਹੜਾ ਕੀਤਾ ਖਿਡਾਰੀ ਵੀਰਾਂ ਦਾ, ਦਰਸ਼ਕਾਂ ਦਾ ਤੇ ਨਾਲ ਜਿਹੜੇ ਸਾਡੇ ਵੀਰ ਦਾਨੀ ਸੱਜਣ ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਜ ਦੇ ਟੂਰਨਾਮੈਂਟ ਦੇ ਲਈ। ਲਓ ਚੋਟੀ ਦਾ ਮੁਕਾਬਲਾ ਜੁੜ ਗਿਆ ਫਿਰ ਤੋਂ ਇਹਨਾਂ ਮੈਚਾਂ ਦੇ ਨਾਲ। ਜੇਤੂ ਟੀਮ ਨੇ ਖੇਡਣਾ ਅਨਿਲ ਜੋਧਪੁਰ ਦੇ ਨਾਲ ਦੇ ਪਟਾਕੇ, ਉਹ ਮੈਚ ਦੇ ਵਿੱਚ ਵੀ ਪੂਰੀ ਪੈਣਿਆ ਹੈ ਤੇ ਆਹ ਮੈਚ ਦੇ ਵਿੱਚ ਹਾਲੇ ਤੇ ਬੜਾ ਕੁਝ ਹੋਣਾ ਬਾਕੀ ਹੈ। ਹਾਲੇ ਅੰਗਰੇਜ਼ ਵਰਗੇ ਸੰਧੀ ਵਰਗੇ ਖੜੇ ਹੈਗਾ ਦੇ ਮਿੱਤਰੋ, ਸੀਨੀਅਰ ਖਿਡਾਰੀਆਂ ਦੇ ਵਿੱਚ ਨਾਮ ਦਰਜ ਹੈ ਸੰਧੀ ਦਾ ਤੇ ਅੰਗਰੇਜ਼ ਨੂੰ ਦੁਨੀਆਂ ਕੀ ਕਹਿੰਦੀ ਹੈ ਸਭ ਨੂੰ ਹੀ ਪਤਾ ਹੈ। ਇਹ ਮੁੰਡਾ ਬੜੀਆਂ ਤੇਜ਼ ਵਾਲਾ ਮਾਰਦਾ ਜਦੋਂ ਆਪਣੀ ਆਈ ਤੇ ਆ ਜਾਂਦਾ ਹੈ ਤੇ ਕਈ ਵਾਰੀ ਦੂਜੀ ਟੀਮ ਠੱਡਾ ਖੇਡ ਕੇ ਘਰੇ ਰਹਿਣਾ ਪੈਂਦਾ ਹੈ, ਖੇਡਣ ਦਾ ਮੌਕਾ ਨਹੀਂ ਦਿੰਦਾ। ਕਈ ਵਾਰੀ ਜਦੋਂ ਆਪਣੀ ਆਈ ਤੇ ਆਉਂਦਾ ਆਹ ਮੁੰਡਾ ਸੱਤ ਨੰਬਰ ਦੀ ਜਰਸੀ ਦੇ ਵਿੱਚ, ਪਰ ਸੰਧੀ ਸਾਥ ਦੇਣਾ ਪੈਣਾ ਹੈ। ਕਹਿੰਦੇ ਗੁੱਲੀ ਨੂੰ ਪ੍ਰੀਤ ਨੂੰ ਕਹਿੰਦੇ ਸਾਥ ਦੇਣਾ ਪੈਣਾ ਹੈ। ਸਾਰੇ ਜਾਣੇ ਇਕੱਠੇ ਹੋ ਕੇ ਇੱਕਜੁੱਟ ਹੋ ਕੇ ਖੇਡੋਗੇ ਨਾ ਤੇ ਫਿਰ ਜਿਹੜੀ ਮਿਹਨਤ ਰੰਗ ਲੈ ਕੇ ਆਉਣੀ ਹੈ ਤੇ ਫਿਰ ਹੀ ਜਿਹੜਾ ਜਿੱਤ ਵੱਲ ਵਧਿਆ ਜਾ ਸਕਦਾ ਹੈ। ਜਿੱਤ ਬੜੀ ਪਿਆਰੀ ਚੀਜ਼ ਹੈ, ਜਿੱਤਾਂ ਦੇ ਲਈ ਬੰਦਾ ਬੜਾ ਕੁਝ ਕਰ ਜਾਂਦਾ, ਪਰ ਆਹ ਖਿਡਾਰੀ ਦੇਖੋ ਕਿੰਨਾ ਜ਼ੋਰ ਲਾ ਰਿਹਾ ਹੈ ਸੁਬਾਹ ਤੋਂ ਲੈ ਕੇ ਆਹ ਫਾਈਨਲ ਮੈਚ ਦੇ ਲਈ। ਕਿੰਨੀ ਵੇਗ ਹੋਈ ਹੈ ਤੇ ਜ਼ੋਰ ਵੀ ਕਹਿੰਦੇ ਸਾਰੀਆਂ ਟੀਮਾਂ ਦਾ ਪੂਰਾ ਲੱਗਿਆ ਫਾਈਨਲ ਤੱਕ ਪਹੁੰਚਣ ਦੇ ਲਈ, ਪਰ ਇਹਨਾਂ ਖਿਡਾਰੀਆਂ ਦਾ ਅੱਜ ਕਿਸਮਤ ਨੇ ਵੀ ਸਾਥ ਦਿੱਤਾ ਹੈ। ਜਿਹੜੇ ਖਿਡਾਰੀ ਅੱਜ ਦੇ ਟੂਰਨਾਮੈਂਟ ਦੀ ਦੌੜ ਵਿੱਚ ਹਾਲੇ ਜਿਹੜੇ ਜਾਰੀ ਚੱਲ ਰਹੇ ਹੈ, ਵਧੀਆ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਤੇ ਹੁਣ ਨੰਬਰ ਦਾ ਵਾਧਾ ਦੇਖਾਂਗੇ ਕਿਹੜੇ ਖਿਡਾਰੀ ਨੇ ਕਰਨਾ ਹੈ। ਵਧੀਆ ਮੈਚ ਖੇਡ ਦੇ ਦਰਮਿਆਨ ਜਿਹੜਾ ਆਪਾਂ ਦੇਖ ਰਹੇ ਹਾਂ, ਖੇਡ ਦੇ ਗਰਾਊਂਡ ਵਿੱਚ ਜਿਹੜਾ ਖੇਡਿਆ ਜਾ ਰਿਹਾ। ਲਓ ਬਾਲ ਜਿਹੜੀ ਆਊਟ, ਬਾਲ ਜਿਹੜੀ ਆਊਟ ਹੈ ਤੇ ਪੁਆਇੰਟਾਂ ਵਾਲਾ ਤੁਸੀਂ 12 ਹੋ ਗਏ ਪੁਆਇੰਟ, 13 ਤੇ ਇੱਧਰ 5। ਡੋਏ ਜੰਗੀਰਾ ਉਧਰ ਚੌਂਟੀ ਸਾਡਾ ਵੀਰ ਸੈਂਟਰ ਦੇ ਵਿੱਚ ਖੇਡ ਰਿਹਾ ਹੈ ਖਿਰਾਲ ਦੀ ਟੀਮ ਦੇ ਲਈ। ਜੇਕਰ 5 ਬਾਲਾਂ ਕ੍ਰੋਸ ਕਰਦਾ ਹੈ ਤੇ ਉਧਰ ਸਾਡੇ ਵੀਰ ਨਿੱਕਾ ਸਰਪੰਚ ਜੀ, ਸਾਰੀ ਮਿੱਤਰ ਮੰਡਲੀ ਬੈਠੀ ਹੈ, ਸਾਡੇ ਵੀਰ ਜੱਗੂ ਵਰਗੇ, ਅਮਰਜੀਤ ਵਰਗੇ, ਸਾਰੇ ਭਰਾਵਾਂ ਦਾ 15 ਹੋ ਗਏ 15 ਬਾਈ, ਕਹਿੰਦੇ ਆਪਾਂ ਖਨਾਲ ਦੇ 15 ਸਾਡਾ ਵੀਰ, ਕਹਿੰਦੇ ਆਪਾਂ 2100 ਦੇਵਾਂਗੇ ਜੇਕਰ 5 ਬਾਲਾਂ ਜੋਟੀ ਕ੍ਰੋਸ ਕਰਦਾ ਹੈ। 5 ਬਾਲਾਂ ਕ੍ਰੋਸ ਤੇ 2100 ਰੁਪਏ ਦੇ ਵੱਡੇ ਬਾਣ ਤੇ ਸਨਮਾਨ ਜੋਟੀ ਦੇ ਲਈ। 5-6 15-6 ਆ ਬਾਈ ਮੇਰਾ ਖਿਆਲ, 15-6 ਜਾਂ 5। ਉਧਰ ਗਗਨ ਲਾਸਟ ਪੁਆਇੰਟ ਆ ਗਿਆ ਵੀਰੇ, ਖਨਾਲ ਦਾ ਲਾਸਟ ਪੁਆਇੰਟ ਬਾਈ, ਦੱਸੀ ਪੁਆਇੰਟ ਕਿੰਨੇ ਆ? ਲਓ ਇਹ ਤੋਂ ਬਾਅਦ ਆਪਣੇ ਕੋਲੇ ਲਓ ਲਾਸਟ ਨੰਬਰ ਆ ਗਿਆ ਮੇਰੇ ਮਿੱਤਰੋ, ਲੱਭੀ ਸੀ ਟੀਮ ਰਣਜੀਤ ਭੁੱਲ ਗਈ ਮੋੜ ਗਲਾਬੋ ਘਰਦਾ ਖਨਾਲ ਖੱਬਾ ਜੌਂਟੀ ਵਰਸਜ ਯੋਧਪੁਰੀਆ ਜੱਸਾ ਰੈਸਰ, ਐ ਤਕੜਾ ਮੈਚ ਲੱਗਣਾ ਬਾਈ ਫਾਈਨਲ।